Welcome back to Mazaaq Raat. Haira, ye bataein. Vote dalti hain? Mera ये पहला वोट था बट उसके लिए मुझे पता नहीं था कि पहले जाके रजिस्टर करवाना पड़ता है अपने आप को फिर आप डाल सकते हो तो मैं डालने चली गई कि हाँ भाई मेरा वोट होगा अच्छा। मैं जब वहाँ पे गई तो मेरा नाम ही लिस्ट में नहीं था ओए, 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 तो ओए, बड़ी डिसअपॉइंटमेंट तो डाल पाई हाँ मैं नहीं डाल पाई बाकी घर वालों ने जिनको डालना चाहती थी क्या वो उनकी पार्टी जीती बिल्कुल सब घर वालों ने इमरान खान को ही डाला था सर इमरान खान एस्टेब्लिशमेंट बैठी हुई क्या करें जी क्या कर रही हो मैंने नहीं डाला फिर भी वोट नहीं मगर उन्होंने नहीं डाला जी बाकी छह वोट तो पड़ गए ना खानदान बाकी हाँ, वो तो पड़ गए घर वालों का माइंड होगा उन्होंने नहीं डाला मगर उनका माइंड ये मुझे डालेंगी वोट नेक्स्ट इलेक्शन में मुझे डालेंगे ये बताएं कि आप क्या आप अगर अपना वोट डालती तो आप किसको डालना चाहती जिसको सब घर वाले डालते हैं इमरान खान खिलाफत तो कर नहीं सकते जी जिस तरह इन्हां दा अगे शादी का माइंड थी ना वो भी चेंज करेंगे इंशाल्लाह वोट का भी माइंड हम चेंज हो अच्छा माशाल्लाह को होर को मसला ताड़े नाल होदा सो चेंज करन दे आए तो सर ये बताएं कि क्या ये बात सच है कि आपका कारोबार जो है वो दुबई अबू धाबी ये हर जगह फैला हुआ है जी मतलब कि अकामे ये काम है अकामे ये काम है ओए होए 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 तो ये अकामा सिर्फ दुबई का है बाकी मेरा बिजनेस यूरोप में है जी जापान में है यूके में है पूरी दुनिया से मेरी इम्पोर्ट है जितने भी कंस्ट्रक्शन इक्विपमेंट है ना पूरी दुनिया से मैं इम्पोर्ट करता हूँ दुबई में पिछले 25 साल से हम तो फिर आगे पूरी दुनिया में री एक्सपोर्ट है तो मेरा ट्रांसपोर्टेशन का दुबई में भी प्रॉपर काम है जो मैं अबू धाबी में ऑयल फील्ड में मशीनरी अपनी रेंट की हुई है मुख्तलिफ बड़ी बड़ी कंस्ट्रक्शन कंपनियों को मशीनरी रेंट की हुई है साहब ये तो बड़ा फैला हुआ काम है और उसके दरमियान में आप MNA भी हैं तो ये कैसे इतने आप जॉब्स परफॉर्म कर रहे हैं मेरे जो सबसे छोटे भाई हैं ना जी सादत हसीबुल्ला उनका नाम है सारा बिजनेस वो हैंडल करते हैं दुबई में जी तो मैं बस 15 दिन इधर होता हूँ 15 दिन फिर उधर चला जाता है ऐसा सिस्टम चलता रहता है मेरे से जो छोटा भाई है वो पूरी सियासत अमानुल्लाह उसका नाम है वो पूरी सियासत जो है ना पीछे हल्के को वो ही संभालता है हल्के को वो संभालता है कारोबार को दूसरा भाई संभालता है और आप जो मेरा आना जाना लगा रहता है अच्छा और आप अपने आप को तो आप सही कह रहे हैं आप नोटिस करें फैशन का भी कोई शौक लग रहा है मुझे जैसे बड़ा ये जो सूट वगैरह जो आपने पहना हुआ है और जो कलर कॉम्बिनेशन ये कोई बाहर की शॉपिंग लग रही है मुझे बस जी मैं बहुत आजिद और मस्कीन आदमी हूँ ये देखे जी मैं समझता हूँ जी आप छोड़े आप भी कॉन्शियस हो रहे हैं आप बताइए है या नहीं है जी बिल्कुल है और बिल्कुल मैचिंग टाई और सारा कुछ मतलब द शूज वाह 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 ये इनकी मेहरबानी है नहीं मैं साथ बैठी हुई है इस वक्त नहीं मैं भी सामने से देख रहा हूँ मुझे भी कहें वैसे ये मुझे बताएं ये कहाँ से जापान है ये इंग्लैंड है दुबई ये कहाँ से हुई है शॉपिंग मेरा एक अपना असूल है वो पाकिस्तान हो जो बाहर हो यहाँ से चीज अच्छी लग जाए दिल को लग जाए वो ले लेनी चाहिए अच्छा दोबारा वो नहीं मिलती है तो ये कभी जैसे जिंदगी में ऐसा हुआ था कि किसी टाइम पे मोहब्बत हुई हो और उस वक्त ना की हो और उसके बाद आपको लगा कि आपको दोबारा नहीं मिली मोहब्बत मैंने कहा जी मैंने की नहीं है छोटे बुरे मैंने सारी जिंदगी मूवी नहीं देखी सारी जिंदगी मूवी नहीं देखी क्यों सारी जिंदगी मैंने गाना नहीं सुना जी ऐसे गाड़ी में कोई लगा हुआ तो मैं सुन लू घर में हमारे टीवी नहीं चलता जी और न्यूज सुन लेता हूँ मूवी सारी जिंदगी मैंने नहीं कोई देखी मैंने अपने बिजनेस को ध्यान दिया है अपने कारोबार को ध्यान दिया है उसके बाद सियासत में आ गए टाइम ही नहीं मिलता तो आपको पता है वैसे कि अदाकार अदाकाराएं क्या करते हैं ये तो मैं सुनता रहता हूँ थोड़ा बहुत तो इनके बारे में नॉलेज है जी लेकिन मगर वैसे कि एक फिल्म हो ड्रामा हो उसके अंदर कर क्या रहे होते हैं ये लोग माशाल्लाह मैं सारी दुनिया घुमा हूँ बिल्कुल इतना मुझे नॉलेज जरूर है तो आपको यानी कि आप हायरा जो है उनकी तो फील्ड ही मॉडलिंग है तो कोई आपको अंदाजा है मॉडलिंग में क्या होता है नहीं मुझे इतना अंदाजा नहीं है तो आयरा बताइए ना आप इनको सियासी जिंदगी है ये भी वैसे पॉलिटिक्स तो हर जगह होती है कभी कैटवॉक का सुना आपने कैटवॉक सुना है जी इसका तो क्या होती है आपके ख्याल में पता नहीं क्या ऐसे कहते हैं जी वो जो नए नए सूट आते हैं उसके फैशन फुशन होते हैं जी उसको कैटवॉक उसकी कैटवॉक तो आयरा आपने आप करती हैं कैटवॉक बिल्कुल बिल्कुल आप करती तो आपको रोशनी डालना चाहेंगे इनका व्यू सही है कैटवॉक के मुताबिक इनका व्यू बिल्कुल ठीक है और जो नए कपड़े आते हैं नया सीजन आता है तो उसमें जो डिजाइनर जो ब्रांड्स निकालते हैं उसके कपड़े हम पहनते हैं अभी मुझे बुलाएगी जब इनकी कैटवॉक होगी मैं देखने जाऊंगा उसी तो पक्का ही हो गए
Good. How are you? Good, you know, I am going back to the United States. Why? You know, I am really disheartened in Pakistan. Oh, really? Koi kaam nahi mera bane. You know, in arse to main kitni mehnat ki thi. Total business karke main vekhe ne but fail. Oh. I went to the Nijumi. Okay. Unne kya ki masla hai? Main kya dihaadi nahi lagdi. Koi dasso kivein dihaadi lagdi hai. ਕਹਿੰਦਾ 200 ਰੁਪਏ ਦੇ ਮੈਂ ਤੇਰਾ ਹੱਥ ਵੇਖਾਂ ਉਹਨੇ 200 ਰੁਪਏ ਲੈ ਹੱਥ ਵੇਖਿਆ ਤੇ ਕਹਿੰਦਾ ਓਕੇ ਮੇਰੀ ਤੇ ਦਿਹਾੜੀ ਲੱਗ ਗਈ ਮੈਂ ਕਿਹਾ ਦੈਟ ਇਜ਼ ਗੁੱਡ ਆਈਡੀਆ ਮੈਨੂੰ ਨਜੂਮੀ ਬਣਨਾ ਚਾਹੀਦਾ ਮੈਂ ਉਹਨੂੰ ਕਿਹਾ ਚਲੋ ਹੁਣ ਮੈਂ ਨਜੂਮੀ ਹਾਂ ਤੇ ਤੂੰ ਮੇਰੀ ਜਗ੍ਹਾ ਤੇ ਆ ਅੱਛਾ ਉਹ ਆ ਗਿਆ ਠੀਕ ਹੈ ਮੈਂ ਇੱਧਰ ਬੈਠਾ ਤੇ ਮੈਂ ਕਿਹਾ ਚੱਲ ਹੁਣ ਤੂੰ ਹੱਥ ਵਿਖਾ ਅੱਛਾ ਉਹਨੇ ਐਸਾ ਹੱਥ ਵਿਖਾਇਆ ਉਹਨੇ ਮੈਨੂੰ ਗਿਰੇ ਬਾਨ ਤੋਂ ਫੜਿਆ ਲੰਮਾ ਪਾ ਕੇ ਚਪੇਰਾ ਕਸੁੰਨੇ ਟੱਕਰਾ ਠੁੱਡੇ ਮੈਨੂੰ ਕੋਈ ਤਕਲੀਫ ਨਹੀਂ ਹੋਈ ਕਿ ਮੇਰੀ ਤੇ ਰੂਟੀਨ ਵਰਕ ਸੀ ਪਰ ਉਹ ਤੇ ਬੜੇ ਹੀ ਬਦਤਮੀਜ਼ ਸੀ ਉਹਨੇ ਮੇਰੀ ਅੱਖ ਚ ਉਂਗਲ ਵੀ ਮਾਰੀ ਤੇ ਕੰਨ ਵੀ ਮਰੋਰਿਆ ਅੱਛਾ ਉੱਥੇ ਮੈਨੂੰ ਤਕਲੀਫ ਹੋਈ ਹੈ ਮੈਂ ਕਿਹਾ ਆਈ ਡੋਨਟ ਵਾਂਟ ਟੂ ਬੀ ਹੇਅਰ ਆਈ ਐਮ ਗੋਇੰਗ ਬੈਕ ਟੂ ਯੂਨਾਈਟਿਡ ਸਟੇਟ ਮੇਰੀ ਮਾਂ ਤੇ ਮੈਨੂੰ ਕਹਿੰਦੀ ਸੀ ਪੁੱਤਰ ਤੈਨੂੰ ਤੱਤੀ ਵਾਹ ਵੀ ਨਾ ਲੱਗੇ ਤੇ ਇੱਥੇ ਜੁੱਤੀਆਂ ਪੈ ਰਹੀਆਂ ਨੇ ਡੇ ਬਾਈ ਡੇ ਇਜ਼ਾਫਾ ਹੋ ਰਿਹਾ ਮੈਨੂੰ ਇਮਰਾਨ ਖਾਨ ਸਾਹਿਬ ਦੀ ਹਕੂਮਤ ਪਸੰਦ ਹੀ ਨਹੀਂ ਹਕੂਮਤ ਇਹ ਇਮਰਾਨ ਖਾਨ ਸਾਹਿਬ ਦੀ ਹਕੂਮਤ ਹਫਤਾ 10 ਦਿਨ ਹੀ ਹੈ ਅੱਛਾ ਫਿਰ ਤੋਂ ਤੁਹਾਨੂੰ ਹਮਾਰੇ ਮਹਿਮਾਨ ਬਹੁਤ ਪਸੰਦ ਆਏਗੇ ਦਿਸ ਇਜ਼ ਪੀਟੀਆਈ ਨੋ ਜਦੋਂ ਨਹੀਂ ਨਹੀਂ ਇਹ ਪੀਟੀਆਈ ਨਹੀਂ ਹੈ ਇਹ ਦੂਸਰੀ ਪਾਰਟੀ ਕੇ ਐਮਐਨਏ ਹੈ ਤੁਸੀਂ ਨਵਾਜ਼ ਸ਼ਰੀਫ ਸਾਹਿਬ ਜੀ ਜੀ ਓ ਆਈ ਲਵ ਨੂਨ ਲੀਗ ਓ ਵੋਟਾਂ ਪਾਓ ਵੋਟਾਂ ਪਾਓ ਓ ਵੋਟਾਂ ਪਾ ਕੇ ਤੇ ਜ਼ਮਾਨਤ ਨੂੰ ਵਧਾਓ ਮੀਆਂ ਦੇ ਨਾਰੇ ਵੱਜਣੇ ਹੀ ਵੱਜਣੇ ਜੀ ਮੀਆਂ ਦੇ ਨਾਰੇ ਮੀਆਂ ਦੇ ਨਾਰੇ ਮੀਆਂ ਦੇ ਨਾਰੇ ਵੱਜਣੇ ਹੀ ਵੱਜਣੇ ਜੀ ਮੀਆਂ ਦੇ ਨਾਰੇ ਮੇਰੇ ਕੋਲ ਨਾ ਬਾਅਦ ਵਿੱਚ ਮੰਗ ਲੈਣਾ ਨਾ ਹੀ ਮੰਗ ਓਏ ਹੋਏ ਹੋਏ ਯੂ ਸੀ ਔਰ ਦਿਸ ਇਜ਼ ਅ ਫੋਰਨ ਕਰੰਸੀ ਬਾਬੇ ਦੀ ਫੋਟੋ ਵੀ ਬਣੀ ਹੈ ਕੌਣ ਸੀ ਕਰੰਸੀ ਹੈ ਦਿਖਾਓ ਭਾਈ ਯੂ ਸੀ ਦਿਸ ਇਜ਼ ਅ ਗੁੱਡ ਗਾਇ ਤੁਸੀਂ ਹੁਣ ਪ੍ਰਾਈਮ ਮਿਨਿਸਟਰ ਬਣਨਾ ਓਏ ਹੋਏ ਸਿੱਧਾ ਦਿਰਮ ਹੀ ਆ ਗਏ ਇਹ ਤੋਂ ਯੈਸ ਹੁਣ ਤੇ ਯੂਐਸਏ ਜਾਣ ਦੀ ਲੋੜ ਹੀ ਨਹੀਂ ਨਹੀਂ ਬਿਲਕੁਲ ਵੀ ਨਹੀਂ ਹੈ ਮੁਸਲਿਮ ਲੀਗ ਨੂਨ ਹੋ ਨੋ ਸ਼ੀ ਇਜ਼ ਨਾਟ ਮੁਸਲਿਮ ਨੂਨ ਸ਼ੀ ਇਜ਼ ਅ ਮਾਡਲ ਓ ਸ਼ੀ ਲੁਕਸ ਲਾਈਕ ਅ ਬਿਗ ਮਾਡਲ ਤੁਹਾਡੇ ਮੈਂ ਵੇਖੇ ਨੇ ਫੋਟੋ ਬਿਲ ਬੋਰਡ ਤੇ ਲੱਗੇ ਹੋਏ ਸੀ ਉਹ ਫੋਟੋ ਵੇਂਦਾ ਵੇਂਦਾ ਮੈਂ ਦੋ ਤਿੰਨ ਵਾਰੀ ਬਿਲ ਬੋਰਡ 'ਚ ਵੱਜਾ ਸਫ਼ਰ ਕਰਕੇ ਆਇਆ ਯਾਰ ਵਾਸੋ ਯੈਸਟਰਡੇ ਨਾਈਟ ਆਈ ਵਾਸ ਇਨ ਇਸਲਾਮਾਬਾਦ ਓ ਮਾਈ ਗੋਡ ਵਿਦ ਤਾਹਿਰ ਅੰਜਮ ਕਮਿੰਗ ਫਿਲਮ ਸੈਂਸਰ ਬੋਰਡ ਚੇਅਰਮੈਨ ਓਏ ਹੋਏ ਹੋਏ ਉੱਥੇ ਮੇਰੇ ਦਿਮਾਗ ਦੇ ਵਿੱਚ ਸਵਾਲ ਗਾਉਂ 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 ਕਰੀ ਜਾਵੇ ਇਹ ਕੀ ਮੈਂ ਕਿਹਾ ਯਾਰ ਇਸਲਾਮਾਬਾਦ ਤੇ ਮੈਂ ਹੈ ਵਾਂ ਬਣੀ ਗੱਲ ਆ ਜਾਵਾਂ ਇਮਰਾਨ ਖਾਨ ਸਾਹਿਬ ਕੋ ਪੁੱਛਾਂ ਫਿਰ ਮੈਂ ਸੋਚਿਆ ਨਹੀਂ ਕਿਉਂ ਨਹੀਂ ਅੱਜ ਕੱਲ੍ਹ ਸੋਚ ਨਾ ਰੀਲੀ ਫਿਰ ਮੈਂ ਸੋਚਿਆ ਸ਼ਾਹ ਮਹਿਮੂਦ ਕੁਰੇਸ਼ੀ ਇਜ਼ ਅ ਪਰਫੈਕਟ ਮੈਨ ਓਕੇ ਫਿਰ ਮੈਂ ਕਿਹਾ ਨਹੀਂ ਉਹ ਬੀਜ਼ੀ ਨੇ ਓਹੋ ਫਿਰ ਮੈਂ ਆ ਗਿਆ ਲਾਹੌਰ ਓਕੇ ਮੈਂ ਕਿਹਾ ਉਸਮਾਨ ਖੁਸਦਾਰ ਸਾਹਿਬ ਸੇ ਯਾਦ ਖੁਸਦਾਰ ਨਹੀਂ ਹੈ ਉਹ ਆ ਬੁਜ਼ਦਾਰ ਸਾਹਿਬ ਅਸਲ ਦੋ ਦਿਨ ਕੋਟਾ ਰਿਹਾ ਨਾ ਤੋ ਬੁਜ਼ਦਾਰ ਦੇ ਨੇ ਚ ਖੁਸਦਾਰ ਬਣ ਗਿਆ ਮੈਂ ਕਿਹਾ ਉਹਨਾਂ ਦਾ ਮੋਟੋ ਮੈਨੂੰ ਬੜਾ ਪਸੰਦ ਹੈ ਅੱਛਾ ਉਸਮਾਨ ਬੁਜ਼ਦਾਰ ਸਾਹਿਬ ਵੈਰੀ ਨਾਈਸ ਮੈਨ ਹੈਗੇ ਨੇ ਮੋਟੋ ਕੀ ਹੈ ਉਹਨਾਂ ਦਾ ਸਰ ਉਹਨਾਂ ਦਾ ਮੋਟੋ ਹੈਗਾ ਡੋਂਟ ਰੀਡ ਮਾਈ ਵਰਡਸ ਓਕੇ ਰੀਡ ਮਾਈ ਮਾਈਂਡ ਇਹਦਾ ਮਤਲਬ ਹੈ ਕਿ ਵੇਖੀ ਮੈਂ ਕਰਦਾ ਕੀ ਆ ਅੱਛਾ ਮੈਂ ਜਿਸਲੇ ਐਂਟਰ ਹੋਇਆ ਨਾ ਮੈਂ ਫਿਰ ਲੱਗੀ ਹੋਈ ਆਹਾ ਮੈਂ ਜਾ ਕੇ ਮਾਰਿਆ ਸਲੂਟ ਉਹਨਾਂ ਨੇ ਕੋਈ ਪੇਪਰ ਵੇਟ ਮਾਰਿਆ ਮੈਂ ਇੰਜ ਕਰਕੇ ਕੈਚ ਕੀਤਾ ਕਲੈਪ ਹੋਈ ਜੀ ਸਰ ਮੈਂ ਕਿਹਾ ਆ ਗਿਆ ਮੀਆਂ ਅਫਜ਼ਲ ਅਫਜ਼ਲ ਗੋਲੀ ਮੈਂ ਕਿਹਾ ਯੈਸ ਸਰ ਅੱਛਾ ਇਸ ਗੱਲ ਤੇ ਥੋੜੇ ਜਿਹਾ ਮੁਸਕਰਾਏ ਨੇ ਬੰਤਾ ਵੀ ਥਾ ਮੈਨੂੰ ਕਹਿੰਦੇ ਨੇ ਚਾਹ ਪੀਣੀ ਤੇਰੇ ਨਾਲ ਬਹਿ ਕੇ ਕੱਲਿਆਂ ਓਏ ਹੋਏ ਫਿਰ ਸਾਈਡ ਰੂਮ ਤੇ ਲੈ ਗਏ ਨੇ ਠੀਕ ਹੈ ਚਾਹ ਪੀਂਦੇ ਰਹੇ ਨੇ ਤੇ ਕਹਿੰਦਾ ਖੈਰ ਨਾ ਲਾਇਆ ਮੈਂ ਕਿਹਾ ਸਰ ਇੱਕ ਸਵਾਲ ਜ਼ਹਿਨ ਚ ਸਵਾਲ ਕੀ ਕਹਿੰਦੇ ਦੱਸੋ ਮੈਂ ਕਿਹਾ ਆਪ ਨੇ ਕਹਾ ਥਾ ਕਿ 100 ਦਿਨ ਕੇ ਅੰਦਰ ਜਨੂਬੀ ਪੰਜਾਬ ਕੋ ਅਲੱਗ ਦਾ ਸੂਬਾ ਬਣਾਏਗੇ ਠੀਕ ਹੈ
ਕਿਉਂ ਨਹੀਂ ਬਣਾਇਆ? ਓਏ ਹੋਏ ਹੋਏ, ਮੈਨੂੰ ਕਹਿੰਦੇ ਨੇ ਪੁੱਤਰ ਡੈਮ ਬਣਾਈਏ, ਕਮੇਟੀਆਂ ਬਣਾਈਏ, ਮਨਸੂਬੇ ਬਣਾਈਏ, ਮਿੰਨੀ ਬਜਟ ਬਣਾਈਏ, ਆਵਾਮ ਨਾਲ ਬਹਾਨੇ ਬਣਾਈਏ ਕਿ ਨਵਾਂ ਪਾਕਿਸਤਾਨ ਬਣਾਈਏ। ਉਹ ਕਹਿੰਦੇ ਨੇ ਪਹਿਲੇ ਦੀ ਮਸਰੂਫੀਅਤ, ਤੂੰ ਹੋਰ ਉੱਤੋਂ ਨਵਾਂ ਸਿਆਪਾ ਲੈ ਕੇ ਆ ਗਿਆ। ਉਹ ਚੁੱਪ ਕਰ, ਦਾਲ ਵੱਟ ਜਾ ਜੀ ਸਰ। ਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ ਨੇ ਕਿਸੇ ਲਈ ਆਰਾਮ ਨਾਲ ਬਹਿ ਕੇ ਗੱਲ ਕਰਾਂਗੇ, ਤੇ ਘੰਟੇ ਤੱਕ ਉਹਨਾਂ ਨੇ ਫਾਰਗ ਹੋ ਜਾਣਾ। ਮੈਂ ਹੁਣ ਉਹਨਾਂ ਨਾਲ ਜਾ ਰਿਹਾ, ਮੈਂ ਕਿਹਾ ਤੁਹਾਡੇ ਕੋਲ ਹੋ ਕੇ ਜਾਵਾਂ ਤੇ ਕੋਈ ਮੇਰੇ ਲਈ ਖਿਦਮਤ ਹੋਵੇ ਮੈਨੂੰ ਨਾ ਦੱਸਣਾ, ਬਿਕਾਜ਼ ਆਈ ਐਮ ਵੈਰੀ ਬਿਜ਼ੀ ਰਾਈਟ ਨਾਓ। ਆਈ ਐਮ ਆਲਸੋ ਵੈਰੀ ਬਿਜ਼ੀ ਰਾਈਟ ਨਾਓ ਬਿਕਾਜ਼ ਵੀ ਇਨ ਦ ਮਿਡਲ ਆਫ ਐਨ ਇੰਟਰਵਿਊ। ਓ ਮਾਸ਼ਾਅੱਲਾ, ਚਿਸ਼ਤੀਆਂ ਦੀ ਹਸਤੀ। ਯੈਸ ਬਈ, ਚਿਸ਼ਤੀਆਂ ਵੀ ਕੀ ਸਰਜ਼ਮੀਨ ਹੋਈ ਹੈ। ਖਵਾਜਾ ਨੂਰ ਮੁਹੰਮਦ ਸਾਹਿਬ ਮਾਰਵੀ ਸ਼ਰੀਫ ਸਾਹਿਬ ਦੀ ਨਗਰੀ, ਜਿਵੇਂ ਲਾਹੌਰ ਦਾਤਾ ਦੀ ਨਗਰੀ, ਤੇ ਮਾਸ਼ਾਅੱਲਾ ਕੌਣ ਨੇ? ਮੈਂ ਤੁਹਾਡੇ ਕੋਲ ਪੁੱਛ ਰਿਹਾ, ਮੈਨੂੰ ਤਾਂ ਪਤਾ ਬਾਜਵਾ, ਲੇਕਿਨ 30 ਸਾਲ ਪਬਲਿਕ ਨੂੰ ਲਾਇਆ ਇਹਨਾਂ ਨੇ ਲੂਣ। ਬਾਤ ਸੁਣੋ, ਉਹ ਖੁਦ ਵੀ ਹੱਸ ਪੜੇ, ਕੈਸੀ ਬਾਤਾਂ ਕਰ ਰਹੇ ਹੋ? ਮੈਂ ਕਹਿੰਦਾ ਸਰ, ਉਹ ਪਾਕਿਸਤਾਨ ਦੀ ਮਈਸ਼ਤ ਨੂੰ ਇਹਨਾਂ ਜੇ ਚੰਦ ਲੋਕਾਂ ਨੇ ਬਚਾਇਆ ਹੋਇਆ, ਬਈ ਇੰਨੀ ਲੋਕਾਂ ਦੀ ਖਿਦਮਤ ਕਰਦੇ ਨੇ, ਜ਼ਬਰਦਸਤ। ਖਰੇ ਕਿੱਥੇ ਮਾਸ਼ਾਅੱਲਾ ਲੰਗਰ ਚੱਲਦਾ ਇਹਨਾਂ ਦਾ, ਜ਼ਬਰਦਸਤ। ਆਪ ਵੀ ਉੱਥੇ ਖਾਂਦੇ ਨੇ ਬਈ, ਅੱਲਾ ਨੇ ਬੜਾ ਦਿੱਤਾ, ਲੇਕਿਨ ਗਰੂਰ ਨਾਂ ਦੀ ਸ਼ੈ ਕੋਈ। ਦੈਟਸ ਵੈਰੀ ਗੁੱਡ। ਇਹ ਹੁਣ ਐਮਐਲਏ ਹੋਏ ਨੇ, ਅੱਛਾ, ਪਹਿਲੇ ਤੇ ਐਮਪੀ ਸਨ। ਹਾਂ, ਉਸ ਲਈ ਬੜੀ ਖਿਦਮਤ ਕਰਦੇ, ਜ਼ਬਰਦਸਤ। ਮਾਸ਼ਾਅੱਲਾ, ਕੱਲੇ ਹੀ ਇਲੈਕਸ਼ਨ ਲੜੇ ਹੋ ਜੀ? ਜੀ, ਕੱਲੇ। ਨੈਕਸਟ ਟਾਈਮ ਤੁਸੀਂ ਬਰਜਾਈ ਨੂੰ ਜ਼ਰੂਰ ਲੜਵਾਣਾ। ਹੈ, ਅਬੇ ਬਰਜਾਈ ਨਹੀਂ ਹੈ ਵੋ, ਦੋ ਸੀਟਾਂ ਘਰ ਦੀਆਂ ਹੋਣ ਤਾਂ ਬੜਾ ਫਾਇਦਾ ਹੋਏਗਾ। ਅਰੇ, ਇਹ ਘਰ ਕੀ ਨਹੀਂ ਹੈ ਸੀਟ ਭਾਈ, ਇਹ ਮਤਲਬ ਇਹ ਨਹੀਂ ਹੈ ਬਰਜਾਈ। ਆਓ, ਘਰ ਵਾਲੀ ਤੇ ਹੋਰ ਨੇ ਨਾ, ਉਹਨਾਂ ਤੇ ਮੈਂ ਜਾਣਨਾ। ਯੇ ਕਰਾਚੀ ਸੇ ਆਈ ਹੋਈ ਹੈ, ਇਨਕਾ ਕੋਈ ਤਾਲੁਕ ਨਹੀਂ ਇਨਸੇ। ਯਾਰ, ਮੈਂ ਸੋਚ ਰਿਹਾ ਨਾ, ਮੈਂ ਕਿਧਰੇ ਵੇਖਿਆ। ਕਹਾਂ ਦੇਖਾ ਹੋਇਆ? ਭਾਈ ਜਾਨ ਨਾਲ ਹੀ ਵੇਖਿਆ। ਨਹੀਂ, ਮੈਂ ਹੁਣ ਇੰਟਰ ਨਹੀਂ ਹੋਇਆ। ਹਾਂ, ਇਕਦਮ ਮੈਂ ਬਾਜਨ ਨਾਲ ਵੇਖਿਆ ਨਾ ਉਹਨਾਂ। ਅੱਛਾ, ਉਹ ਹਾਂ ਹਾਂ, ਇਹ ਹਾਇਰਾ ਜੀ ਨੇ, ਮਾਡਲ ਨੇ, ਬੜੇ ਜ਼ਬਰਦਸਤ ਜੀ, ਫੈਸ਼ਨ ਡਿਜ਼ਾਈਨਰ ਹੋਣ ਵਾਲੇ ਨੇ ਆਨ ਕਰੀਬ। ਅੱਛਾ, ਆਨ ਕਰੀਬ ਤੁਸੀਂ ਵੇਖੋਗੇ ਫਿਲਮ ਦੇ ਵਿੱਚ ਹੀਰੋਇਨ ਆਣਗੇ। ਓਏ ਹੋਏ ਹੋਏ, ਆ ਗੱਲਾਂ ਤੇ ਕਰੀ ਜਾਓ। ਐਕਸਕਿਊਜ਼ ਮੀ, ਕੈਨ ਆਈ ਹੈਵ ਅ ਸੈਲਫਿਸ਼ ਵਿਦ ਯੂ? ਜੀ ਬਿਲਕੁਲ। ਓਏ ਸੈਲਫੀ, ਅਬੇ ਸੈਲਫਿਸ਼ ਨਹੀਂ ਹੁੰਦਾ। ਕੈਨ ਆਈ ਹੈਵ? ਜੀ ਜੀ ਬਿਲਕੁਲ ਬਿਲਕੁਲ। ਮੰਨ ਗਏ ਨੇ, ਵਿੱਚ ਨਾਲ ਬਾਜਨ ਦੀ ਵੀ ਆ ਜਾਏਗੀ ਨਾ। ਥੈਂਕ ਯੂ ਸਰ। ਪੀਟੀਆਈ ਬਹੁਤ ਜਲਦੀ ਜਾਣ ਵਾਲੀ ਏ, ਨੂਨ ਲੀਗ ਹੀ ਰਹਿਣ ਵਾਲੀ ਏ, ਤੁਹਾਨੂੰ ਕਿਸੇ ਨੇ ਗਲਤ ਫਹਿਮੀ ਪਾ ਦਿੱਤੀ ਏ। ਜਗਾਓ ਬਾਈ ਜਾਨ ਨੂੰ, ਜਗਾਓ।